Bingo Potato Chips presents Toy Upar Feel. ओ यार इंटरव्यू शुरू होने लगा, आर्टिस्ट कितने सद लो, सेलिब्रिटी सद लो, एंड गीता भाई की फोटो कितने है वो भी लिया के रखो यार। सारे अजकल पूछ रहे कमेंटा च कि गीता भाई गुस्सा तो नहीं कर गए, जी फोटो नहीं रखते अजकल। यार मैंने एक गल दसो, गुस्सा करके जाना कितने गीता भाई ने? साडे नाल कोई गुस्सा करके जा सकता कितने? बच सकता कोई साडे तो? कर सकता कोई गुस्सा लखे नाल? एडा वड्डा शो है यार, गीता भाई नूं स्टार बना रहा मैं यार, कोई गल है यार? मैंने गल दसो, तुसीं जानदा कौन सी? नहीं तुसीं दसो कौन जानदा सी? एक मिनट, कौन मैं कह रही मैनू कौन जानता सी? अज तुहाडे करके मैं भाजी मैनू सारे जानते हैं। इंटरव्यू तो पहला कौन जानता सी? मैनू कोई जानता सी? पागल है तू? इधर मजाक कर भाजी, बैठो तू, बैठो आओ, बैठो, बड़ी छेती फूक निकली तेरी। हां जी बैठो, बैठो बैठो भाजी, बैठो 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 बैठो, पागल मैं के कर रहा है तू? पागल है? बैठो बैठो भाजी, बैठो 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 भाजी, बैठो बैठो, अज तुहाडा इंटरव्यू करदे आपां, बैठो भाजी, बैठो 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 बैठो। बड़ा घबरा गया हुण, बैठो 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 भाजी, बैठो बैठो बैठो। मैं तां गया हुण, किद्दां बिठा लेना? अच्छा बह गए, मैनू पता नहीं लगा। ओके ओके करिए शुरू, पंजाबी दा जो नॉलेज है मेरी, लिटरेचर है, अंग्रेजी दा जो एक्सेंट है, एंजेलिना जोली उहदे नाल करिए शुरू इंटरव्यू। कपड़े दा तेरे हालात ठीक ठाक ही लगदे आ, मैनूं लगदा आप ही करना पैणा। Okay, let's start the interview. You are watching Balle Balle. Yes, sir. Bingo Potato Chips presents the Korupanti News. Mera naam Lakha. Show shuru ho gaya. Aaj de jo saade mehman hai. Kya baat hai? Kya baat hai? Geeta, Jaildar, taaliyan di awaaz gungni chahiye. Please welcome. Hi. Kidda ji? Theek hai ji. Sab theek thaak hai? Bahut badhiya. Kuch dasso mainu apne bare. Mainu acha lagega. Nahi, main ta mere bare ta kuch hai nahi. Tu dass pehla apne bare sara kuch. Superstar. Kithe da? All over the world. कपड़ा तो यूपी आपी दा लगदा। नहीं नहीं, इट्स तो देखो वर्साचे। अच्छा, एंड द स्कॉट्स स्नीकर्स। लिख के दिखा, वर्साचे स्पेलिंग लिख के दिखा। चलो कोई गल नहीं, कुछ और दसो मैनू अपने बारे, अच्छा लगेगा मैनू। मैं कुछ इंटरव्यू शुरू कर दें, गल्ला बात कर दें। आओ इंटरव्यू बाद च कर दें, पहले जब तू मेरी फोटो रखी हो लोगों को सोहा खड़ाना। हाँ जी, जे मेरे वर्गे चंगे वधिया गाउण वाले नूं कुछ जिन्नियां झूठियां सोहा खड़ाना तुझे कुछ हो जाए फिर। नहीं नहीं, वो सच्चियां सोहा खांदे है गीता जी, सच्चियां सोहा खांदे है। अच्छा जी, इन्ना सोहना फ्रेम है, 2.5 लाख का फ्रेम लाया हुआ है जेड़ा फोटो दी लगा हुआ है ना, एंड जेड़ा वो आर्टिस्ट है उहदे च गीता जैलदार, उन्होंने दी फोटो खिचाई हुई है। 75,000 रुपया लिया बंदे ने। लिया कित्थे? चेक दे वेला कित्थे दिखा, किद्दां ट्रांसफर किद्दां कीते? पता नहीं, मैनेजर ने कीते सी, मैनेजर सीगे 80 मैनेजर अंडर मेरे, उन्होंने कीते। 80 ਤੇਰਾ ਹਿਸਾਬ ਤਾਂ ਲਾਉਣੇ ਥੋੜ੍ਹਾ ਜਿਹਾ ਰੱਖ। ਹਾਂਜੀ, ਪਹਿਲਾਂ ਜਿਹੜਾ ਫਰੇਮ ਲਾਇਆ ਜਿਹੜਾ ਤੂੰ 25, ਕਿੰਨੇ ਦਾ ਕਹਿੰਦਾ ਫਰੇਮ? 2.5 ਲੱਖ ਦਾ। ਮੈਂ ਤੈਨੂੰ ਦਿੰਦਾ ਫਰੇਮ, ਜਿਹੜਾ ਮਹਿੰਗਾ ਫਰੇਮ ਤੈਨੂੰ ਮੈਂ ਦੱਸਦਾ, ਲਿਆ ਵੀ ਪਹਿਲਾਂ ਫਰੇਮ ਇਹਨਾਂ ਦਾ ਠੀਕ ਕਰੀਏ। ਓਕੇ, ਇਹ ਤਾਂ 2.5 ਲੱਖ ਦਾ ਤਾਂ ਤੂੰ ਕਹੀ ਜਿਹਾ ਲੱਗਦਾ ਤਾਂ 2.5 ਕਰ ਰੁਪਈਆਂ ਵਾਲਾ। ਨਹੀਂ ਉਹ ਪਹਿਲਾਂ ਲਾਇਆ ਸੀ, ਚਲੋ ਕੋਈ ਗੱਲ ਨਹੀਂ। ਫਰੇਮ ਲੈ ਕੇ ਆਏ ਤੁਸੀਂ ਟੋਕਨ ਆਫ ਲਵ? ਮੈਂ ਕਿਹਾ ਜੇ ਮੇਰੀਆਂ ਸੋਹਾਂ ਹੀ ਖੜਾਉਣੀਆਂ, ਘੱਟੋ ਘੱਟ ਫਰੇਮ ਤਾਂ ਚੰਗਾ ਹੋਵੇ ਤੇਰੇ ਕੋਲ। ਕੀ ਬਾਤ ਹੈ, ਕੀ ਬਾਤ ਹੈ, ਲੱਖੀ ਲਈ ਤੁਸੀਂ ਗਿਫਟ ਲੈ ਕੇ ਆਏ, ਥੈਂਕ ਯੂ ਸੋ ਮੱਚ। ਇਹ ਖੋਲਾ ਮੈਂ ਓਪਨ ਕਰ ਰਿਹਾ। ਮੈਂ ਆਪਣੇ ਵਾਲੇ ਲੈ ਕੇ ਆਇਆ, ਆਪਣੇ ਲਈ ਲੈ ਕੇ ਆਇਆ ਕਿਉਂਕਿ ਫੋਟੋ ਮੇਰੀ ਲੱਗੀ ਉਹ। ਅੱਛਾ, ਤੇਰੇ ਵਾਸਤੇ ਨਹੀਂ ਹੈਗਾ? ਤੇ ਇਹਦੇ ਨਾਲ ਸੋਹਣੀ ਦੀ ਚੈਨ ਵੀ ਦੇ ਦਿੰਦੇ, ਅੱਛਾ ਲੱਗਦਾ ਮੈਨੂੰ। ਨਾਲ ਤੂੰ ਕਹਿੰਦਾ ਮੇਰੇ 80 ਮੈਨੇਜਰ ਆ, ਪਹਿਲਾਂ ਫਰੇਮ ਤੈਨੂੰ ਬਾਅਦ 'ਚ ਦਿੰਦਾ, ਪਹਿਲਾਂ ਤੈਨੂੰ ਗੱਲ ਹਿਸਾਬ ਕਿਤਾਬ ਲਾਵਾਂ। ਹਾਂਜੀ ਲਾ ਲਓ, ਸੋਹਣੇ ਦੀ ਚੈਨ ਇੱਕ ਹੈ ਤੇ ਇੱਕ ਫਰੇਮ ਹੋ ਗਿਆ। 75,000 ਨਾਲੇ ਕੈਸ਼ ਦੇ ਦਿਓ। ਅੱਛਾ, ਤੇ ਨਾਲੇ ਥੋੜਾ ਗੋਲਡ ਦੇ ਦਿਓ, ਆ ਘੜੀ ਵੀ ਦੇ ਦਿਓ, ਸਾਰਾ ਕੁਝ ਦੇ ਦਈਏ। ਹਾਂਜੀ, ਤੂੰ ਤਾਂ ਕੱਪੜੇ ਲਾਉਣ ਤੇ ਆ ਗਿਆ। ਥੈਂਕ ਯੂ ਸੋ ਮੱਚ ਫੋਰ ਦ ਲਵ, ਐਂਡ ਗੀਤਾ ਜਾਲਦਾਰ ਭਾਜੀ ਸੈਕੰਡ ਆਰਟਿਸਟ ਹੈ ਜਿਹਨੇ ਮੈਨੂੰ ਗਿਫਟ ਦਿੱਤਾ ਹੈ। ਤੁਹਾਡੇ ਤੋਂ ਪਹਿਲਾਂ ਸਲੀਮ ਭਾਜੀ ਮੈਨੂੰ 2100 ਰੁਪਏ ਦੇ ਕੇ ਗਏ ਸੀ, ਬਾਕੀ ਸਾਰੇ ਆਰਟਿਸਟ ਕਿਸੇ ਨੇ ਕੁਛ ਨਹੀਂ ਦਿੱਤਾ ਮੈਨੂੰ। ਥੈਂਕ ਯੂ ਸੋ ਮੱਚ ਭਾਜੀ। ਠੀਕ, ਅੱਛਾ ਫਿਰ 2100 ਦਾ ਕੀ ਕੀਤਾ? ਪਲਾਟ ਲੈ ਲਿਆ। ਕਿੱਥੇ? ਚੰਦ ਤੇ? ਹਾਂਜੀ, ਤੁਹਾਨੂੰ ਕਿਦਾਂ ਪਤਾ ਲੱਗਾ? ਤੇਰੀਆਂ ਹਰਕਤਾਂ ਤੋਂ ਪਤਾ ਲੱਗ ਜਾਂਦਾ ਕੀ ਕਰਦਾ। ਦੈਟਸ ਸੋ ਗ੍ਰੇਟ, ਫੇਮਸ ਬੰਦਾ ਨਾ, ਹਰਕਤਾਂ ਵਾਈਲਡ ਹੁੰਦੀਆਂ। ਓ ਸੌਰੀ, ਫੇਮਸ ਹੁੰਦੀਆਂ। ਅੱਛਾ, ਫੇਮਸ ਕਿੱਥੇ ਆ? ਦੱਸਿਆ ਨਾ, ਆਲ ਓਵਰ ਦ ਵਰਲਡ। ਆਪਣੇ ਆਪਣੇ ਘਰੇ ਕਰੇ ਕਰ। ਐਂਜਲੀਨਾ ਜੋਲੀ ਮੇਰੀ। ਮੈਂ ਤਾਂ ਤੈਨੂੰ ਜਾਣਦਾ ਨਹੀਂ, ਮੈਂ ਤਾਂ ਤੈਨੂੰ ਹੁਣ ਦੇਖਿਆ। ਪਰ ਮੈਂ ਨਿਊਯਾਰਕ ਰਹਿਣਾ ਨਾ ਸ਼ੈਤਾਨ ਕਰਕੇ। ਅੱਛਾ, ਕੋਈ ਗਾਣਾ ਸੁਣਾ ਦਿਓ ਗੀਤਾ ਜੀ, ਅੱਛਾ ਲੱਗੇਗਾ ਮੈਨੂੰ। 2 ਲਾਈਨਾਂ ਸੁਣਾਓ ਕੋਈ ਗਾਣੇ ਦੀਆਂ। ਜੇ ਮੈਂ ਨਾ ਸੁਣਾਵਾਂ? ਠੀਕ ਹੈ, ਦੇਖ ਲਓ, ਵੱਡਾ ਸ਼ੋਅ ਹੈ, ਇੰਟਰਵਿਊ। ਥੈਂਕ ਯੂ ਮਿਸਟਰ ਜੈਂਟਲਮੈਨ, ਥੈਂਕ ਯੂ। ਓਹੋ, ਅੰਗਰੇਜ਼ੀ ਵੀ ਚੰਗੀ ਬੋਲਦਾ, ਵੀ ਪੰਜਾਬ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਲੱਗਦਾ। ਆਕਸਫੋਰਡ ਹੈ? ਆਕਸਫੋਰਡ ਡਿਕਸ਼ਨਰੀ। ਮੈਂ ਤੈਨੂੰ ਸਾਰੀਆਂ ਗੱਲਾਂ ਉਹਦੇ ਸਪੈਲਿੰਗ ਦੱਸੀ ਜਾਲ ਜਿਹੜੇ ਜਿਹੜੇ ਅੰਗਰੇਜ਼ੀ ਦੇ ਬਾਰੇ ਬੋਲਦਾ। ਠੀਕ ਹੈ, ਦੱਸੀ ਜਾਊਂਗਾ ਇੰਟਰਵਿਊ ਦੇ ਵਿੱਚ, ਐਂਡ ਦੇ ਵਿੱਚ ਦੱਸ ਦੂੰਗਾ ਤੁਹਾਨੂੰ ਮੈਂ ਸਾਰੀਆਂ ਸਪੈਲਿੰਗਸ। ਓਕੇ ਜੀ, ਗਾਣਾ ਕੋਈ ਵੀ ਗਾਣਾ, ਕੋਈ ਵੀ ਗਾਣਾ ਸੁਣਾ ਦਿਓ, ਅੱਛਾ ਲੱਗੇਗਾ ਮੈਨੂੰ, ਬੜਾ ਅੱਛਾ ਲੱਗੇਗਾ। ਸੁਣਾਉਣਾ ਪਊਗਾ? ਸੁਣਾਉਣਾ ਪਊਗਾ।
ਮੈਂ ਵੀ ਪੈਸੇ ਲੈਣਾ ਗਾਣੇ ਸੁਣਾਉਣ ਦੇ ਫਿਰ ਠੀਕ ਹੈ ਅਸੀਂ ਪੈਸੇ ਤਾਂ ਨਹੀਂ ਤੁਹਾਨੂੰ ਬਿੰਗੋ ਪੋਟੈਟੋ ਚਿਪਸ ਦਵਾਂਗੇ ਆਪਣਾ ਫਲੇਵਰ ਬੋਲਣਾ ਨੈਵਰ ਓ ਅੱਛਾ ਯਾ ਚੱਲ ਦੇਖਦੇ ਹਾਂ ਬਾਅਦ ਪਹਿਲਾਂ ਤੁਹਾਨੂੰ ਗਾਣਾ ਸੁਣਾਉਂਦੇ ਜੀ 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 ਚਿੱਟੇ ਸੂਟ ਤੇ ਦਾਗ ਪੈ ਗਏ ਚਿੱਟੇ ਸੂਟ ਤੇ ਦਾਗ ਪੈ ਗਏ ਗਲੀ ਤੇਰੀ ਵਿੱਚ ਗਾਰਾ ਵੇਕਣੀਆਂ 'ਚ ਮੈਂ ਭਿੱਜ ਗਈ ਵੇਕਣੀਆਂ 'ਚ ਮੈਂ ਭਿੱਜ ਗਈ ਤੈਨੂੰ ਮਿਲਣ ਆਉਂਦੀ ਦਿਲਦਾਰਾ ਠੀਕ ਹੈ ਹਾਂ ਆਈ ਵਾਜ਼ ਲੋਸਟ ਇੱਕ ਵਾਰ ਦੁਬਾਰਾ ਸੁਣਾ ਦਿਓ ਮੈਨੂੰ ਅੱਛਾ ਲੱਗੇਗਾ ਮੈਂ ਥੋੜ੍ਹਾ ਲੋਸਟ ਹੋ ਗਿਆ ਸੀ ਦੁਬਾਰਾ ਦੁਬਾਰਾ ਨਹੀਂ ਸੁਣਾਉਂਦਾ ਮੈਂ ਇੱਕੋ ਵਾਰੀ ਸੁਣ ਲਿਆ ਜਿਹੜਾ ਸੁਣਨਾ ਵਾਰ ਵਾਰ ਨਾ ਕਹੀ ਮੈਨੂੰ ਇੱਕ ਵਾਰੀ ਸੁਣਾ ਦਿਓ ਨਾ ਮੈਂ ਹੱਥੋਂ ਪਾਈ ਵੀ ਹੋ ਜਾਣਾ ਜੱਟਾਂ ਦਾ ਮੁੰਡਾ ਆ ਸਾਹ ਹਾਂ ਠੀਕ ਹੈ ਹੱਥੋਂ ਪਾਈ ਨਹੀਂ ਆਪਾਂ ਠੀਕ ਹੈ ਰਹਿ ਦੂ ਗਾਣਾ ਨਹੀਂ ਸੁਣਾਉਣਾ ਸਵਾਲ ਪੁੱਛੀ ਕਿਉਂ ਵੀ ਰਹਿੰਦੀ ਹੈ ਸਵਾਲ ਪੁੱਛ ਲੈ ਜੇ ਤੂੰ ਹੁਣ ਟਾਈਮ ਹਾਂਜੀ ਹਾਂਜੀ ਅੱਛਾ ਭਾਜੀ ਸੀਰੀਅਸ ਗੱਲ ਕਰਦੇ ਹਾਂ ਚੰਗਾ ਸਵਾਲ ਪੁੱਛਦੇ ਹਾਂ ਹੱਥੋਂ ਪਾਈ ਨਹੀਂ ਹੋਣਾ ਆਪਾਂ ਇਦਾਂ ਦੀ ਗੱਲਾਂ ਨਹੀਂ ਕਰਨੀ ਡਰ ਜਾਂਦਾ ਬੰਦਾ ਅੱਛਾ ਦੇਖੋ ਹਰ ਸਟਾਰ ਦਾ ਪੀਕ ਟਾਈਮ ਹੁੰਦਾ ਹੈ ਜਦੋਂ ਉਹ ਸੁਪਰ ਸਟਾਰ ਹੁੰਦਾ ਹੈ ਠੀਕ ਹੈ ਜੀ ਉਹ 15ਵੇਂ ਆਸਮਾਨ ਤੇ ਹੁੰਦਾ ਹੈ ਇਹ ਕਿਹੜਾ ਆਸਮਾਨ ਹੋਇਆ 15ਵਾਂ ਸੱਤਵਾਂ ਤੇ ਹਰ ਕੋਈ ਕਹਿੰਦਾ ਹੈ ਨਾ ਲੱਖਾ ਇਜ਼ ਡਿਫਰੈਂਟ 15ਵਾਂ ਆਸਮਾਨ ਆਸਮਾਨ ਤੇ ਹੁੰਦਾ ਤੂੰ ਹੁਣ 15ਵੇਂ ਤੋਂ 25 ਦੇ ਚਲਾ ਗਿਆ ਉਹ ਯਾਦ ਨਹੀਂ ਰਹਿੰਦਾ ਭੁੱਲ ਜਾਂਦਾ ਮੈਂ ਫਿਰ ਤੇਰੇ ਨਿੱਕੇ ਅੰਦਰ 60 ਸੁੱਟ ਲੱਗ ਗਈ ਸੀ ਕਿਉਂ ਯਾਦ ਆਸ ਦੀ ਤੈਨੂੰ ਪ੍ਰੋਬਲਮ ਹੈ ਤੈਨੂੰ ਤੂੰ ਕਹਿੰਦਾ ਯਾਦ ਨਹੀਂ ਰਹਿੰਦਾ ਮੈਨੂੰ 60 ਸੁੱਟੇ ਲੱਗੇ ਹੋਏ ਆਈ ਡੋਨਟ ਨੋ ਜਦੋਂ ਮੈਂ ਕਿਡ ਸੀਗਾ ਕਦੀ ਡਿਜ਼ਨੀਲੈਂਡ ਕਦੀ ਸਕਾਟਲੈਂਡ ਕਦੀ ਕਿਤੇ ਲੈਂਡ ਕੋ ਫਿਰ ਰਿਹਾ ਸੀ ਕਿਸੇ ਉੱਚੇ ਮਨਾਰ ਮਨੂਰ ਤੇ ਨਹੀਂ ਚੜਿਆ ਰੈੱਡ ਸੀਨ ਟਾਵਰ ਟੂਰ ਤੇ ਨਹੀਂ ਚੜਿਆ ਕਦੇ ਉੱਥੋਂ ਡਿੱਗ ਪਿਆ ਹੋਵੇਂ ਨਹੀਂ ਉੱਥੇ ਚੜਿਆ ਜਿਹੜਾ ਪੈਰਿਸ ਦੇ ਵਿੱਚ ਹੈ ਨਾਲ ਹੈ ਤੇਰੀ ਅੰਗਰੇਜ਼ੀ ਜ਼ਿਆਦਾ ਸਟਰੋਂਗ ਹੈ ਦੱਸ ਕੀ ਨਾਮ ਉਹਦਾ ਲੰਬਾ ਜਿਹਾ ਟਾਵਰ ਹੈ ਜਿਹੜਾ ਸਟੈਚੂ ਆਫ ਬਾਰ ਤੂੰ ਮੇਰੇ ਹਿਸਾਬ ਨਾਲ ਪਿੰਡ ਕੇ ਤੇ ਕੁੱਪ ਤੋਂ ਡਿੱਗਿਆ ਹੋਣਾ ਮਨਾਰ ਵਾਲੇ ਤਾਂ ਤੇਰੇ ਉਹਦੇ ਨਾਲ ਤਾਂ ਲੱਗਦੇ ਨਹੀਂ ਅੱਛਾ ਹਰ ਸਟਾਰ ਦਾ ਨਾ ਇੱਕ ਪੀਕ ਟਾਈਮ ਹੁੰਦਾ ਹੈ ਜਦੋਂ 37ਵੇਂ ਆਸਮਾਨ ਤੇ ਹੁੰਦਾ ਹੈ ਠੀਕ ਹੈ ਅੱਛਾ ਫੇਰ ਤੇ ਮਤਲਬ ਉਹ ਉਸ ਟਾਈਮ ਉਹਦਾ ਟਾਈਮ ਹੁੰਦਾ ਹੈ ਉਹਦਾ ਹੀ ਹੋਣਾ ਜਦੋਂ ਅਗਲਾ ਐਡੀ ਵੱਡੀ ਮੰਜ਼ਿਲ ਤੇ ਬੈਠਾ ਜਾ ਹਾਂਜੀ ਤੇ ਤੁਹਾਨੂੰ ਕਦੋਂ ਲੱਗਾ ਕਿ ਮੇਰਾ ਉਹ ਟਾਈਮ ਹੈ ਮੈਨੂੰ ਤਾਂ ਹੁਣ ਵੀ ਲੱਗਦਾ ਨਹੀਂ ਮੈਂ ਆਪਣੀ ਗੱਲ ਕਰ ਰਿਹਾ ਤੈਨੂੰ ਕੀ ਲੱਗਦਾ ਮੈਂ ਪਤਾ ਨਹੀਂ ਸਮਝ ਨਹੀਂ ਆ ਰਿਹਾ ਮੈਂ ਤੁਹਾਡੇ ਤੋਂ ਜਾਣਾ ਕਿਹੜੀ ਮੰਜ਼ਿਲ ਤੇ ਪਹਿਲਾਂ ਤੂੰ ਦੱਸ ਮੈਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਇੰਟਰਵਿਊਜ਼ ਬਹੁਤ ਹਿੱਟ ਹੈ ਮੇਰਾ ਉਹ ਪੀਕ ਟਾਈਮ ਆ ਗਿਆ ਕਿ ਆਉਣਾ ਹੈ ਮੈਂ ਤਾਂ ਦੇਖੀ ਨਹੀਂ ਤੂੰ ਆਪਣੇ ਆਪ ਜੋ ਮਰਜ਼ੀ ਕਹੀ ਚੱਲ ਜੀ ਓਕੇ ਅਗਲੇ ਸਵਾਲ ਤੇ ਚੱਲਦੇ ਹਾਂ ਭਾਜੀ ਗਾਣਾ ਸੁਣਾਓ ਅੱਛਾ ਲੱਗੇਗਾ ਮੈਨੂੰ ਤੂੰ ਗਾਣੇ ਸੁਣਨ ਨੂੰ ਸੁਣਾਇਆ ਸਦਿਆ ਮੈਂ ਇੰਨਾ ਤੂੰ ਅੱਛਾ ਗਾਣੇ ਹੋ ਤੂੰ ਗਾਣੇ ਸੁਣਨ ਨੂੰ ਸਦਿਆ ਨਹੀਂ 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 ਗੱਲਾਂ ਬਾਤਾਂ ਫਿਰ ਗੱਲਾਂ ਬਾਤਾਂ ਕਰਦੇ ਹਾਂ ਚਲੋ ਠੀਕ ਹੈ ਭਾਜੀ ਦੇਖੋ ਜਿਹੜੀ ਇੰਡਸਟਰੀ ਹੈ ਬਹੁਤ ਖਤਰਨਾਕ ਹੈ ਹੈ ਨਾ ਮਤਲਬ ਤੂੰ ਤਾਂ ਇੰਡਸਟਰੀ 'ਚ ਹੈ ਹੀ ਨਹੀਂ ਤੈਨੂੰ ਕਿੱਦਾਂ ਪਤਾ ਖਤਰਨਾਕ ਹੈ ਮਤਲਬ ਮੈਂ ਹਾਂਜੀ ਅਮਰੀਕਾ ਤੁਸੀਂ ਸਹੀ ਕਿਹਾ ਕਿ ਮੈਂ ਕਿਉਂਕਿ ਹਾਲੀਵੁੱਡ ਇੰਡਸਟਰੀ ਦਾ ਮਾਲਕ ਹਾਂ ਅੱਛਾ ਤੇ ਤੁਹਾਨੂੰ ਪਤਾ ਜਿਹੜਾ ਹਾਲੀਵੁੱਡ 'ਚ ਹਾਲੀਵੁੱਡ ਲਿਖਿਆ ਹੋਇਆ ਪਹਿਲਾਂ ਉੱਥੇ ਲੱਖਾਂ ਲਿਖਣ ਲੱਗੇ ਸੀ ਉਹ ਤਾਂ ਹੀ ਬਣਾਇਆ ਹੋਣਾ ਹਾਂਜੀ ਹਾਂਜੀ ਪਹਿਲਾਂ ਤੇਰਾ ਲੋਹੇ ਲੂਹੇ ਦਾ ਕੰਮ ਹੋਣਾ ਨਾ ਸਾਈਨ ਸੂਨ ਬਣਾਉਂਦਾ ਹੋਣਾ ਸਾਈਨ ਬੋਰਡ ਨਹੀਂ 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 ਸਾਈਨ ਜਿਹੜਾ ਹਾਲੀਵੁੱਡ ਹੋਵੇ ਤਾਂ ਹੀ ਬਣਾਇਆ ਉਹ ਤਾਂ ਮੇਰਾ ਲਿਖਣ ਲੱਗੇ ਸੀ ਲੱਖਾਂ ਲਿਖਣ ਲੱਗੇ ਸੀ ਚਲੋ ਕੋਈ ਗੱਲ ਨਹੀਂ ਛੱਡੋ ਤੇ ਇੰਡਸਟਰੀ ਜਿਹੜੀ ਨਾ ਬੜੀ ਖਤਰਨਾਕ ਹੈ ਅੱਛਾ ਤੁਸੀਂ ਕਾਫੀ ਐਕਸਪੀਰੀਅੰਸਡ ਐਂਡ ਸੀਨੀਅਰ ਆਰਟਿਸਟ ਹੋ ਤੁਸੀਂ ਕਿੱਦਾਂ ਐਕਸਪਲੇਨ ਕਰਦੇ ਹੋ ਮਤਲਬ ਇੰਡਸਟਰੀ ਨੂੰ ਹਾਊ ਡੂ ਯੂ ਗੀਤਾ ਜੈਲਦਾਰ ਐਕਸਪਲੇਨ ਦਾ ਇੰਡਸਟਰੀ ਪਲੀਜ਼ ਮੇਰੇ ਹਿਸਾਬ ਨਾਲ ਵਧੀਆ ਸਾਨੂੰ ਤਾਂ ਖਤਰਨਾਕ ਲੱਗਦੀ ਨਹੀਂ ਸਾਰੇ ਆਪਣੇ ਹੀ ਹੁੰਦੇ ਨੇ ਤੇ ਨਹੀਂ ਨਹੀਂ ਤੁਹਾਨੂੰ ਤੱਕ ਨਹੀਂ ਲੱਗਾ ਕਿ ਮਤਲਬ ਹੀ ਜਾਂ ਕੁਛ ਇੱਦਾਂ ਫੇਕ ਜਾਂ ਕੁਛ ਇੱਦਾਂ ਥੋੜ੍ਹਾ ਉਹ ਤਾਂ ਘਰ ਵਾਲੀ ਵੀ ਬੰਦੇ ਦੀ ਮਤਲਬ ਹੀ ਹੁੰਦੀ ਆ ਉਹ ਵੀ ਸੂਟ ਸਾਟ ਜੇ ਲੈਣੇ ਹੋਣ ਬੰਦੇ ਤੋਂ ਮਤਲਬ ਕੱਢਦੀ ਹੈ ਲੋਲੋ ਪੋਪ ਕਰਦੀ ਤੇਰਾ ਵਿਆਹ ਹੋਇਆ ਨਹੀਂ ਐਂਜਲੀਨਾ ਜੋਲੀ ਤੇਰਾ ਜਿਹੜੇ ਤੇਰੇ ਲੱਛਣੇ ਤੇਰਾ ਹੋਣਾ ਵੀ ਨਹੀਂ ਐਂਜਲੀਨਾ ਜੋਲੀ ਐਂਜਲੀਨਾ ਜੋਲੀ ਕਿਸੇ ਤੂੰ ਤੂੰ ਗੱਟ ਕੱਟੀ ਕੁੱਟੀ ਦਾ ਨਾਮ ਰੱਖਿਆ ਹੋਣਾ ਐਂਜਲੀਨਾ ਜੋਲੀ ਉਹਦਾ ਨਾਮ ਜਪੀ ਇਹਨੇ ਤੇ ਲੋਕਾਂ ਨੂੰ ਬੇਫੂ ਬਣਾਈ ਜਾਂਦਾ ਇੰਡੀਆ 'ਚ ਵਾਟ ਇਜ਼ ਕੱਟੀ ਲੱਗ ਜੂ ਪਤਾ ਕੱਟੀ ਜਿਹੜਾ ਦੁੱਧ ਇਹਦੇ ਦੁੱਧ ਪਾਇਆ ਜਿਹੜਾ ਉਹ ਪੀਣਾ ਉਹ ਕੱਟੀ ਆਈ ਡੋਟ ਨੋ ਓਕੇ ਮਤਲਬ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਜਿਹੜਾ ਨਵਾਂ ਆਰਟਿਸਟ ਆਉਣਾ ਚਾਹੁੰਦਾ ਇੰਡਸਟਰੀ ਦੇ ਵਿੱਚ ਸਕੂਟਰ ਦੇ ਚਲਾਨ ਕੱਟ ਰਹੇ ਸੀ ਉਦੋਂ ਤੂੰ ਆਪ ਹੀ ਨਿਕਲ ਆਉਂਦਾ ਮੈਨੂੰ ਕਢਾਉਣ ਤੋਂ ਪਹਿਲਾਂ ਆ ਲਾਈਟਾਂ ਤੈਨੂੰ ਘੇਰ ਕੇ ਖੜਾ ਪੁਲਿਸ ਗੀਤਾ ਜੈਲਦਾਰ ਫੋਲੋ ਕਰਦੇ ਲੱਖੇ ਨੂੰ ਝੂਠ ਬੋਲੀ ਜਾਂਦਾ ਝੂਠਾ ਦਾ ਪਲੰਦਾ
ਨਹੀਂ ਤੁਸੀਂ ਪਿੱਛੇ ਹੋਗੇ ਤਾਂ ਹੀ ਤੁਹਾਨੂੰ ਦੇਖਿਆ ਨਾ ਨਹੀਂ ਨਹੀਂ ਮੈਂ ਤਾਂ ਦੇਖਿਆ ਸੀ ਮੈਂ ਕਿਹਾ ਆਹ ਕੌਣ ਹੈ ਇਹਨੂੰ ਕੋਈ ਬੇਵਕੂਫ ਨੂੰ ਕੌਣ ਸਾਮ ਕੇ ਰੋਕ ਕੇ ਬੈਠਾ ਅੱਛਾ ਚਲੋ ਛੱਡੋ ਤੇ ਕੋਈ ਨਵੇਂ ਬੰਦੇ ਨੇ ਇੰਡਸਟਰੀ ਚ ਆਣੋ ਵੀ ਉਹਨੂੰ ਕੀ ਟਿਪਸ ਦੇਣਾ ਚਾਹੋਗੇ ਤੁਸੀਂ ਵੀ ਇਹ ਚੀਜ਼ ਦਾ ਖਿਆਲ ਰੱਖੋ ਤੂੰ ਤਾਂ ਨਾ ਹੀ ਇੰਡਸਟਰੀ ਸਾਡੀ ਮੈਂ ਤਾਂ ਆ ਗਿਆ ਨਾ ਆਲਰੇਡੀ ਸੁਪਰਸਟਾਰ ਹੋ ਗਿਆ ਅਸੀਂ ਤਾਂ ਬਹੁਤ ਦੇਖ ਲਾ ਤੈਨੂੰ ਕੀ ਕਹਿੰਦੇ ਹੁੰਦੇ ਆ ਪੰਜਾਬੀ ਚ ਕਿਹੜਾ ਵਰਡ ਬੋਲਾਂ ਸੋਹਣਾ ਗੱਭਰੂ ਨਹੀਂ ਨਹੀਂ ਸੋਹਣਾ ਤਾਂ ਹੈ ਹੀ ਨਹੀਂ ਤੂੰ ਉਹ ਤਾਂ ਛੱਡ ਦੇ ਉਹ ਪਲੇਖਾ ਕੱਢ ਦੇ ਹੈ ਗਾਡਰ ਸਿਰਾ ਨੱਖਾ ਮੈਂ ਸੋਚ ਰਿਹਾ ਤੇਰੇ ਲਈ ਕਿਹੜਾ ਵਰਡ ਜਿਹੜਾ ਤੇਰੇ ਲਈ ਤੇਰੇ ਵਰਗੀ ਜਿਹੜੀ ਹੈਗੀ ਹੈ ਜੈਂਟਸ ਲਈ ਕਿਹੜਾ ਵਰਡ ਬਣਿਆ ਹੋ ਅੱਗ ਲਾਈ ਹੋਈ ਹੈ ਕਿਹਨੇ ਇੰਡਸਟਰੀ ਲੱਖੇ ਮੈਂ ਤੇਰੇ ਤੋਂ ਵੱਡਾ ਭੁਲੇਖੇ ਵਾਲਾ ਬੰਦਾ ਜ਼ਿੰਦਗੀ ਕੋਈ ਨਹੀਂ ਜਿਹੜਾ ਜਿਹੜਾ ਬਹੁਤ ਵੱਡਾ ਭੁਲੇਖਾ ਪਾਲੀ ਫਿਰਦਾ ਆਪਣੇ ਦਿਮਾਗ 'ਚ ਵੀ ਮੈਂ ਪਤਾ ਨਹੀਂ ਕਿਹੜੀ ਚੀਜ਼ ਤੂੰ ਉੱਚੀ ਬੋਲੋ ਮੈਨੂੰ ਸੁਣ ਨਹੀਂ ਰਿਹਾ ਕੀ ਕਹਿ ਰਹੇ ਕਰਨੀ ਨਹੀਂ ਮੈਂ ਸਹੀ ਪੱਕਾ ਮੈਂ ਤੈਨੂੰ ਕਹਿ ਤੇਰਾ ਸੱਟ ਲੱਗੀ ਹੈ ਨਾ ਕਿ ਹੁੰਦਾ ਕਿਤੇ ਤੈਨੂੰ ਹਾਂਜੀ ਗੋਡੇ 'ਚ ਲੱਗੀ ਸੀ ਲੜਾਈ ਹੋ ਗਈ ਸੀ ਗੀਤਾ ਜੀ ਉਧਰ 40 ਬੰਦੇ ਇੱਧਰ ਇਕੱਲਾ ਹਾਂ ਲੱਤ ਅੱਗੇ ਕਰਤੀ ਭੱਜ ਗਿਆ ਫਿਰ ਤੂੰ ਨਹੀਂ ਨਹੀਂ ਹਾਂ ਲੱਤ ਅੱਗੇ ਕਰਤੀ ਲੱਤ ਰਾਂ ਉੱਚੀ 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 ਹਾਂ 40 ਚੱਕ ਤੇ ਕਿੱਥੇ ਨੂੰ ਪਤਾ ਨਹੀਂ ਕਿੱਥੇ ਗਏ ਗੱਲਾਂ ਕਰ ਲਈਏ ਆਪਾਂ ਇੰਟਰਵਿਊ ਕਰ ਲਈਏ ਠੀਕ ਹੈ ਜੀ ਕੋਈ ਦੱਸੋ ਇੰਡਸਟਰੀ ਜਿਹੜਾ ਨਵਾਂ ਬੰਦਾ ਆਉਣਾ ਚਾਹੁੰਦਾ ਹੈ ਮੇਰਾ ਸਵਾਲ ਉਹੀ ਜਿਹੜਾ ਤੁਹਾਨੂੰ ਮੈਂ ਪੁੱਛਿਆ ਸੀ 92 ਦੇ ਵਿੱਚ ਉਹ ਉੱਥੇ ਹੀ ਫਸੇ ਹੋਏ ਆਪਾਂ ਅੱਛਾ ਉੱਥੋਂ ਸ਼ੁਰੂ ਕਰ ਲਓ ਹਾਂਜੀ ਕਿ ਜੇ ਕੋਈ ਨਵਾਂ ਬੰਦਾ ਇੰਡਸਟਰੀ 'ਚ ਆਉਣਾ ਚਾਹੁੰਦਾ ਹੈ ਤਾਂ ਉਹਨੂੰ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਉਹਨੂੰ ਪਹਿਲੀ ਗੱਲ ਤਾਂ ਜੀ ਮੈਟਰ ਦੀ ਸਿਲੈਕਸ਼ਨ ਹੋਣੀ ਚਾਹੀਦੀ ਹੈ ਗਾਉਣਾ ਆਉਣਾ ਚਾਹੀਦਾ ਜੇ ਉਹ ਨਿਆਣਾ ਹੀ ਐਕਟਿੰਗ 'ਚ ਹੈ ਤਾਂ ਵੀ ਸਿੰਗਿੰਗ ਸਿੱਖੇ ਨਹੀਂ ਫਿਰ ਐਕਟਿੰਗ ਸਿੱਖੇ ਜਿਹੜੇ ਵੀ ਕੰਮ 'ਚ ਆਉਣਾ ਚਾਹੁੰਦਾ ਉਹ ਸਿੱਖ ਕੇ ਆਵੇ ਜਿੱਦਾਂ ਤੂੰ ਹੋਸਟ ਬਣਨ ਤੋਂ ਪਹਿਲਾਂ ਤੂੰ ਸਿੱਖ ਕੇ ਹੀ ਨਹੀਂ ਆਏ ਉਦੋਂ ਹੀ ਆ ਕੇ ਬੈਠ ਗਿਆ ਨੈਚੁਰਲ ਟੈਲੈਂਟ ਬੋਰਨ ਟੈਲੈਂਟ ਉਹ ਤੇਰੇ ਵਰਗੇ ਸਾਰੇ ਇਹੀ ਕਹਿੰਦੇ ਜਿਹੜੇ ਬੇਵਕੂਫ ਹੁੰਦੇ ਸਾਰੇ ਇਹੀ ਕਹੀ ਜਾਂਦੇ ਜਿਹਨਾਂ ਨੂੰ ਕੁਛ ਆਉਂਦਾ ਨਹੀਂ ਉਹ ਕਹਿੰਦੇ ਮੇਰੇ ਤਾਂ ਨੈਚੁਰਲ ਟੈਲੈਂਟ ਹੈ ਤੁਹਾਡੇ ਹਿਸਾਬ ਦੇ ਨਾਲ ਮੇਰੇ ਵਰਗਾ ਇੰਡਸਟਰੀ 'ਚ ਕੌਣ ਹੈ ਤੇਰੇ ਵਰਗਾ ਕੋਈ ਬੜਨ ਹੀ ਨਹੀਂ ਦੇਣਾ ਸੀ ਅੱਛਾ ਹਾਂ ਠੀਕ ਹੈ ਗਾਣਾ ਸੁਣਾਓ ਮੈਨੂੰ ਅੱਛਾ ਲੱਗੇਗਾ ਤੂੰ ਫਿਰ ਗਾਣੇ 'ਤੇ ਆ ਗਿਆ ਥੋੜ੍ਹਾ ਲਾਈਟ ਕਰ ਦੇ ਮੋਲ ਅੱਛਾ ਲੱਗੇਗਾ ਗਾਣਾ ਗੁਣਾ ਸੁਣਾਓ ਅੱਛਾ ਇੰਨੇ ਗਾਣੇ ਹਿੱਟ ਤੁਹਾਡੇ ਹੈ ਨਾਹੀਂ ਉਹ ਬਰੌਨ ਨਾਹੀਂ ਸਾਂਵਲੀ ਜੀ ਲੱਗੇ ਨਖਰੋ ਬਦਾਮੀ ਜਿਹਾ ਰੰਗ ਮਾਰਦੀ ਅਸੀਂ ਦਿਲ ਨੂੰ ਕਿਸੇ ਦਾ ਕਦੇ ਹੋਣ ਨਹੀਂ ਹੋ ਦਿੱਤਾ ਉਹਦੇ ਭੋਲੇ ਜਿਹੇ ਮੁਖੜੇ ਦੀ ਸੰਗ ਮਾਰ ਗਈ ਅਸੀਂ ਦਿਲ ਨੂੰ ਕਿਸੇ ਦਾ ਕਦੇ ਹੋਣ ਨਹੀਂ ਹੋ ਦਿੱਤਾ ਉਹਦੇ ਭੋਲੇ ਜਿਹੇ ਮੁਖੜੇ ਦੀ ਸੰਗ ਮਾਰ ਗਈ ਹਾਂ ਇਹ ਗਾਣਾ ਮੈਂ ਬਹੁਤ ਸੁਣਿਆ ਤੁਸੀਂ ਗਾਇਆ ਨਹੀਂ ਮੈਂ ਨਹੀਂ ਗਾਇਆ ਤੂੰ ਗਾਇਆ ਇਹ ਬਹੁਤ ਸੁਪਰਹਿਟ ਗਾਣਾ ਹੈ ਮੈਨੂੰ ਲੱਗਾ ਤੁਹਾਡਾ ਹੈ ਮੈਂ ਅਕਸਰ ਇੰਟਰਵਿਊਆਂ ਤੇ ਲੋਕਾਂ ਦੇ ਗਾਣੇ ਗਾਉਣਾ ਆਪਣਾ ਤਾਂ ਮੈਂ ਗਾਉਂਦਾ ਨਹੀਂ ਮੇਰੇ ਤੇ ਕੋਈ ਗਾਣੇ ਆਏ ਆ ਅੱਛਾ ਅੱਛਾ ਕਿਹੜੇ ਕਿਹੜੇ ਗਾਣੇ ਆਏ ਤੁਹਾਨੂੰ ਉਹ ਮੈਂ ਤਾਂ ਦੱਸਣੇ ਨਹੀਂ ਸੁਣੇ ਨਹੀਂ ਹੁਣੇ ਤੂੰ ਅੱਛਾ ਸੁਣਾਓ ਨਾ ਅੱਜ ਸੁਣ ਲੈਨੇ ਸਾਰੇ ਏਡਾ ਵੱਡਾ ਸ਼ੋਅ ਆਪਾਂ ਮੈਂ ਕਾਹਦੇ ਸੁਣਾਉਣੇ ਆ ਅੱਛਾ ਹਾਂ ਜੇ ਲੋਕਾਂ ਨੇ ਨਹੀਂ ਸੁਣੇ ਮੈਂ ਤੈਨੂੰ ਕਿਉਂ ਸੁਣਾਵਾਂ ਬਿਕੋਜ਼ ਇੰਡਸਟਰੀ ਦਾ ਵੱਡਾ ਮਾਲਕ ਹਾਂ ਮੈਂ ਫਿਲਮਾਂ ਅੱਗੇ ਪ੍ਰੋਡਿਊਸ ਕਰਨੀਆਂ ਨੇ ਅੱਛਾ ਕਿਹੜੀ ਕਿਹੜੀ ਹਜੇ ਨਾਮ ਨਹੀਂ ਰਿਲੀਜ਼ ਕਰਨੇ ਵੱਡੀਆਂ ਫਿਲਮਾਂ ਹੈ 500 ਕਰੋੜ ਬਜਟ ਹੈ ਇੱਕ ਫਿਲਮ ਦਾ ਛੋਟੇ ਕੱਪੜੇ ਛੋਟਾ ਕੱਦ ਫਿਲਮ ਦਾ ਨਾਮ ਇਦਾਂ ਦਾ ਰੱਖੀ ਕੋਈ ਇਹ ਕਿਉਂ ਇਦਾਂ ਤੇਰੇ ਹਿਸਾਬ ਨਾਲ ਸ਼ੂਟ ਕਰੂਗਾ 6 ਫੁੱਟ ਤਾਂ ਹਾਈਟ ਇਜ਼ ਓਕੇ ਖੜਾ ਹੋ ਕੇ ਦਿਖਾ ਲਾ 6 ਫੁੱਟ ਤੈਨੂੰ ਦੋ ਵਾਰੀ ਕਰਨਾ ਪੈਣਾ ਫੇਰ ਤੂੰ ਹੋ ਜਾਏਗਾ 3-3 ਫੁੱਟਾਂ ਤੇ ਤੇਰੇ ਹਿਸਾਬ ਨਾਲ ਠੀਕ ਹੈ ਜੇ ਦੋ ਵਾਰੀ ਕਰਤਾ 6 ਫੁੱਟ ਹੋ ਜਾਏਗਾ ਗੀਤਾ ਭਾਜੀ ਦੇਖੋ ਜਿਹੜਾ ਅੱਜ ਕੱਲ੍ਹ ਜਿਹੜਾ ਦਬਾਅ ਹੈ ਸੋਸ਼ਲ ਮੀਡੀਆ ਦਾ ਇਹ ਕਲਾਕਾਰਾਂ ਤੇ ਬਹੁਤ ਵੱਡਾ ਹੈ ਹੋ ਸਕਦਾ ਹੈ ਇੱਕ ਮਿੰਟ ਸਵਾਲ ਜਿਹੜਾ ਅੱਗੇ ਕੀ ਸਟਾਰ ਬਣਨਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਸੌਖਾ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਨੇ ਸੌਖਾ ਕਰ ਦਿੱਤਾ ਕੀ ਤੁਹਾਨੂੰ ਲੱਗਦਾ ਸੋਸ਼ਲ ਮੀਡੀਆ ਐਕਚੁਅਲੀ ਮੈਨੂੰ ਤਾਂ ਐਂ ਲੱਗਦਾ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਈਜ਼ੀ ਹੋ ਗਿਆ ਲੋਕਾਂ ਤੱਕ ਪਹੁੰਚਣਾ ਜੀ ਬਾਕੀ ਸੌਖਾ ਕੰਮ ਕੋਈ ਨਹੀਂ ਹੈਗਾ ਸਟਾਰ ਬਣਨਾ ਸਭ ਤੋਂ ਔਖਾ ਕੰਮ ਹੈ ਐਨੀ ਵੀ 4 ਫੋਟੋਆਂ ਦੇ ਲਾਈਕ ਆਉਣ ਲੱਗ ਪਿਆ ਵੱਧ ਤਾਂ ਬੰਦਾ ਸਟਾਰ ਬਣ ਗਿਆ ਜੀ ਸਟਾਰ ਬਣਨ ਲਈ ਹੋਰ ਬਹੁਤ ਸਾਰੀਆਂ ਜਿਹੜੀਆਂ ਸੋ ਇਕੱਲੇ ਜਿਹੜੇ ਫੋਟੋਆਂ ਤੇ ਲਾਈਕਸ ਆਉਂਦੇ ਨੇ ਉਹਦੇ ਨਾਲ ਬੰਦਾ ਸਟਾਰ ਨਹੀਂ ਹੁੰਦਾ ਮਿਹਨਤ ਕਰਨੀ ਪੈਂਦੀ ਸਕ੍ਰਿਪਟਸ ਤੇ ਬਹਿਣਾ ਪੈਂਦਾ ਬਹੁਤ ਐਫਰਟ ਲੱਗਦਾ ਜਿਹੜੀ ਕਿ ਤੂੰ ਕਰਦਾ ਹੀ ਨਹੀਂ ਕੋਈ ਮਿਹਨਤ ਹੀ ਨਹੀਂ ਕੀਤੀ ਹੋਰ ਕੁਝ ਲਿਖ ਕੇ ਲਿਆ ਕਿ ਇਹ ਚੀਜ਼ਾਂ ਤੈਨੂੰ ਪਤਾ ਨਹੀਂ ਸਵਾਲ ਜਿਹੜੇ ਅੱਛਾ ਭਾਜੀ ਆਪਣੀ ਸਟਰਗਲ ਸਟੋਰੀ ਬਾਰੇ ਦੱਸੋ ਕੁਛ ਦਰਦ ਭਰੀ ਸਟੋਰੀ ਬਾਰੇ ਦੱਸੋ ਕੁਛ ਕਿੱਦਾਂ ਸ਼ੁਰੂਆਤ ਹੋਈ ਮੇਰੇ ਦਰਦ ਚਲੋ ਰਹਿਣ ਦਿਓ ਇਹ ਸਟੋਰੀ ਇਹ ਸਵਾਲ ਤੇ ਤੁਸੀਂ ਬਾਕੀ ਇੰਟਰਵਿਊਸ ਵੀ ਦੱਸੇ ਹੋਣੇ ਬਹੁਤ ਜ਼ਿਆਦਾ ਜਵਾਬ ਦਿੱਤੇ ਨਹੀਂ ਮੈਂ ਦੱਸਦਾ ਮੇਰੀ ਕੋਈ ਦਰਦ ਭਰੀ ਸਟੋਰੀ ਨਹੀਂ ਹੈ ਕਿ ਮੈਂ ਕੈਨੇਡਾ ਗਿਆ ਸੀ ਕੈਨੇਡਾ ਤੋਂ ਸੈਟਲ ਹੋ ਕੇ ਇੱਥੇ ਆਇਆ ਸੀ ਪੈਸੇ ਮੇਰੇ ਕੋਲ ਸੀ ਗਾਣੇ ਕੱਢ ਦਿੱਤੇ ਗਾਣੇ ਹਿੱਟ ਹੋ ਗਏ ਸੇਮ ਇਦਾਂ ਮੇਰਾ ਵੀ ਹੈ ਮੈਂ ਵੀ ਨਿਊਯਾਰਕ ਗਿਆ ਸੀਗਾ ਅੱਛਾ ਭਾਈ ਬਚਪਨ ਸੇ ਸੋਚ ਰਿਹਾ ਨਿਊਯਾਰਕ ਗਿਆ ਉੱਥੇ ਸਿਲੈਕਟ ਹੋ ਗਿਆ ਬਸ ਉੱਥੇ ਫਿਰ ਇੰਗਲਿਸ਼ ਸ਼ੋ ਕੀਤਾ ਉਹਨੇ 에ਅਰਪੋਰਟ ਤੋਂ ਹੀ ਵਾਪਸ ਕਰ ਦਿੱਤਾ ਇਦਾਂ ਅਗਲਾ ਸਵਾਲ ਜਿਹੜਾ ਭਾਈ ਤੁਸੀਂ ਬਚਪਨ 'ਚ ਸੋਚ ਰਿਹਾ ਸੀ ਕਿ ਤੁਸੀਂ ਸਿੰਗਰ ਬਣੋਗੇ ਬਿਲਕੁਲ ਭਾਈ ਇਹ ਛੱਡੋ ਇਹ ਵੀ ਸਵਾਲ ਕੀ ਇਹ ਤਾਂ ਇੰਨੇ ਇੰਟਰਵਿਊਸ ਤੁਸੀਂ ਦਿੱਤੇ ਇਹ ਤਾਂ ਪੁੱਛੇ ਹੀ ਹੋਣੇ ਯਾਰ ਕੀ ਤੁਸੀਂ ਸਵਾਲ ਇਹ ਛੱਡੋ ਇਹ ਤੂੰ ਇੰਨੀ ਕਿ ਮਿਹਨਤ ਕਰਕੇ ਆਇਆ ਸਕ੍ਰਿਪਟ ਤੇ ਬੈਠ ਕੇ ਆਇਆ ਪੂਰਾ ਨਾ ਹਾਂਜੀ ਇਹ ਛੱਡੋ ਇਹ ਵੀ ਨਹੀਂ ਪੁੱਛਣਾ ਆਪਾਂ ਕੀ ਤੁਸੀਂ ਇਹ ਕੋਈ ਸਵਾਲ ਹੋਇਆ ਕਿ ਤੁਸੀਂ ਬਚਪਨ 'ਚ ਸੋਚ ਲਿਆ ਸਿੰਗਰ ਬਣ ਅੱਛਾ ਭਾਈ ਕੋਈ ਫੈਨ ਮੂਮੈਂਟ ਦੱਸੋ ਤੁਹਾਡਾ ਕੋਈ ਕ੍ਰੇਜ਼ੀ ਫੈਨ ਹੋਵੇ ਬਹੁਤ ਤਕੜਾ ਤੁਹਾਡਾ ਫੈਨ ਹੋਵੇ ਕੋਈ ਪਾਗਲ ਫੈਨ ਤੁਹਾਡਾ ਜਿੰਨੇ ਵੀ ਨੇ ਇਹ ਵੀ ਰਹਿਣ ਦਿਓ ਭਾਜੀ ਇਹ ਕੋਈ
ਨਹੀਂ ਨਹੀਂ ਇਹ ਕੋਈ ਫੈਨ ਮੂਮੈਂਟ ਚਲੋ ਦੱਸੋ ਹੁਣ ਸੀਰੀਅਸਲੀ ਦੱਸੋ ਤੁਸੀਂ ਫੈਨ ਮੂਮੈਂਟ ਅੱਛਾ ਕ੍ਰੇਜ਼ੀ ਫੈਨ ਜੇ ਮੈਂ ਨਾ ਦੱਸਣਾ ਹੋਵੇ ਤੇ ਰਹਿਣ ਦਿੰਦੇ ਕੋਈ ਗੱਲ ਨਹੀਂ ਤੈਨੂੰ ਪਤਾ ਨੀ ਤੂੰ ਕਰਦਾ ਸ਼ੋਅ ਇੱਥੇ ਬੈਠਾ ਮੈਂ ਆਉਣਾ ਹੀ ਨਹੀਂ ਸੀ ਅੱਛਾ ਭਾਜੀ ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੋ ਹੈ ਨਾ ਕਿਸੇ ਇੱਕ ਬੰਦੇ ਨੂੰ ਤੁਸੀਂ ਫੋਲੋ ਕਰਨਾ ਉਹਨੂੰ ਕਿਹਨੂੰ ਫੋਲੋ ਕਰੋਗੇ ਕਿਸੇ ਨੂੰ ਇੱਕ ਨੂੰ ਤੁਸੀਂ ਬਲੌਕ ਕਰਨਾ ਉਹ ਬਲੌਕ ਕਿਹਨੂੰ ਕਰੋਗੇ ਇੱਕ ਕਿਸੇ ਨੂੰ ਤੁਸੀਂ ਮੈਸੇਜ ਕਰਨਾ ਡਾਇਰੈਕਟ DM ਡਾਇਰੈਕਟ ਮੈਸੇਜ ਕਿਹਨੂੰ ਕਰੋਗੇ ਇੰਡਸਟਰੀ ਦਾ ਡਾਇਰੈਕਟ ਮੈਸੇਜ ਯਾਰ ਕਿਹਨੂੰ ਕਰ ਸਕਦੇ ਆ ਜਿਹੜਾ ਤੁਹਾਡਾ ਕੋਈ ਕਲੋਜ਼ ਹੋਵੇ ਜੇ ਇੱਕ ਦਾ ਨਾਮ ਲਿਆ ਤਾਂ ਬਾਕੀ ਗੁੱਸੇ ਹੋਗਾ ਫਿਰ ਨਹੀਂ ਹੁੰਦੇ ਗੁੱਸੇ ਨਹੀਂ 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 ਹੁੰਦੇ ਗੁੱਸੇ ਕੌਣ ਜ਼ਿੰਮੇਵਾਰ ਮੈਂ ਜ਼ਿੰਮੇਵਾਰ ਮੈਂ ਗੱਲ ਕਰੂੰਗਾ ਸਟਾਰਸ ਦੇ ਨਾਲ ਤੈਨੂੰ ਕੋਈ ਜਾਣਦਾ ਤਾਂ ਸਾਰੇ ਜਾਣ ਬ੍ਰੈਡ ਪਿਟ ਹੈ ਉਹ ਕੌਣ ਹੈ ਭਰਾ ਹੈ ਆਪਣਾ ਇਹ ਨਾਮ ਇਦਾਂ ਦੇ ਕੁੱਤਿਆਂ ਕੁੱਤਿਆਂ ਦੇ ਨਾਮ ਜਿੱਦਾਂ ਇਦਾਂ ਦੇ ਨਾਮ ਯਾਦ ਕਰਕੇ ਆਇਆ ਤੂੰ ਤਿਆਰੀ ਤੇਰੀ ਬਹੁਤ ਹੈ ਹਾਂਜੀ ਬਹੁਤ ਜ਼ਿਆਦਾ ਤਿਆਰੀ ਪੂਰਾ ਰਾਤਾਂ ਜਾ ਕੇ ਮੈਂ 79 ਭਾਜੀ ਨੂੰ ਕਰੂੰਗਾ DM ਕਰੂੰਗੇ ਤੇ ਫੋਲੋ ਕਿਹਨੂੰ ਕਰੂੰਗੇ ਫੋਲੋ ਵੀ 79 ਭਾਜੀ ਨੂੰ ਕਰੂੰਗਾ ਕੋਈ ਹੋਰ ਕਰੋ ਨਾ ਹੋਰ ਕਿਸੇ ਨੂੰ ਕਰਾਂ ਹਾਂਜੀ ਮਤਲਬ ਉਹਨਾਂ ਨੂੰ ਮੈਸੇਜ ਕਰਤਾ ਪੰਜਾਬੀ ਇੰਡਸਟਰੀ ਜਾਂ ਬਾਹਰ ਦੂਜੀ ਇੰਡਸਟਰੀ ਚ ਦੂਜੀ ਇੰਡਸਟਰੀ ਕਰ ਲਓ ਕਿਸੇ ਕੁੜੀ ਨੂੰ ਕਰੂੰਗਾ ਸੋਹਣੀ ਇਹਨੂੰ ਕਿਹਨੂੰ ਵਿਆਹੀ ਕਿਹੜੀ ਨਹੀਂ ਹੋਈ ਤੂੰ ਦੱਸ ਆਲਿਆ ਭੱਟ ਨਹੀਂ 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 ਹੋਰ ਕਿਹੜੀ ਸੋਨਾਕਸ਼ੀ ਸਿਨਹਾ ਮੋਟੀ ਆ ਥੋੜੀ ਪਰਿਣੀਤੀ ਚੋਪੜਾ ਹਾਂ ਪਰਿਣੀਤੀ ਚੋਪੜਾ ਠੀਕ ਹੈ ਜੀ ਤੇ ਉਹਨੂੰ ਤੁਸੀਂ ਫੋਲੋ ਕਰੋਗੇ ਹਾਂ ਠੀਕ ਹੈ ਪਰਿਣੀਤੀ ਦੇ ਨਾਮ ਤੇ ਕਿਦਾਂ ਸਮਾਈਲ ਆਈ ਹੈ ਨਾ ਬਹੁਤ ਸੋਹਣੇ ਅੱਛਾ ਪਹਿਲੀ ਵਾਰ ਤਾਂ ਕੋਈ ਚੰਗਾ ਕੁਐਸਚਨ ਪੁੱਛਿਆ ਜਦ ਮੇਰਾ ਦਿਮਾਗ ਚੱਟੀ ਜਾਂਦਾ ਫਿਰ ਖੁਸ਼ ਹੋਣਾ ਚਾਹੀਦਾ ਤੈਨੂੰ ਵੈਰੀ ਨਾਈਸ ਖੁਸ਼ ਅੱਛੀ ਗੱਲ ਆ ਅੱਛਾ ਤੇ ਤੁਸੀਂ DM ਹੋ ਗਿਆ ਫੋਲੋ ਹੋ ਗਿਆ ਬਲੌਕ ਕਿਹਨੂੰ ਕਰੋਗੇ ਤੈਨੂੰ ਠੀਕ ਹੈ ਕੋਈ ਗੱਲ ਨਹੀਂ ਘੱਟ 'ਚ ਰਹੂੰਗੇ ਮੈਨੂੰ ਬਲੌਕ ਕਰਕੇ ਮੈਂ ਘੱਟ ਜੇ ਠੀਕ ਹੈ ਮੈਨੂੰ ਕੋਈ ਨਹੀਂ ਠੀਕ ਹੈ ਅੱਛਾ ਤੁਸੀਂ ਡੇਟਿੰਗ ਐਪ ਯੂਜ਼ ਕਰਦੇ ਹੋ ਇਹ ਕਿਹੜਾ ਹੋਇਆ ਪਤਾ ਨਹੀਂ ਤੁਹਾਨੂੰ ਨਾ ਠੀਕ ਹੈ ਡੇਟਿੰਗ ਐਪ ਹੁੰਦੀ ਜਿੱਦਾਂ ਤੁਸੀਂ ਕੁੜੀ ਮੁੰਡਾ ਮਿਲਦੇ ਹੋ ਐਪਸ ਹੁੰਦੀਆਂ ਉੱਤੇ ਜਿੱਦਾਂ ਲਾਈਕ ਪ੍ਰਮੋਟ ਨਹੀਂ ਕਰਨੀ ਕੋਈ ਆਪਾਂ ਐਪ ਨਹੀਂ ਮੇਰਾ ਕੋਈ ਮੂਡ ਨਹੀਂ ਨਾ ਹੈਗਾ ਵਿਆਹ ਕਰਾਉਣ ਦਾ ਜਾਂ ਬਾਹਰ ਘੁੰਮਣ ਦਾ ਲੋਫਰ ਪੰਨ ਤੇਰੇ ਵਾਂਗੂ ਲੋਫਰ ਪੰਨ ਹੀ ਕਰਨ ਦਾ ਅੱਛਾ ਠੀਕ ਹੈ ਭਾਜੀ ਅੱਛਾ ਗਾਣਾ ਸੁਣਾਓ ਕੋਈ ਅੱਛਾ ਲੱਗੇਗਾ ਮੈਨੂੰ ਫੇਰ ਗਾਣਾ ਥੋੜੀ ਥੋੜੀ ਦੇਰ ਬਾਅਦ ਗਾਣਾ ਅੰਦਰ ਵੀ ਅੱਛਾ ਲੱਗਦਾ ਚਰਚਾ ਤੇਰਾ ਬਹੁਤ ਮੈਂ ਸੁਣਿਆ ਫੀਲਿੰਗ ਵਿੱਚ ਰਹਿਣੀ ਹੈ ਮਿੱਤਰਾਂ ਨੂੰ ਕਾਤੋਂ ਬੱਲੀਏ ਲਾਈਟ ਲੀ ਲੈਣੀ ਹੈ ਚਰਚਾ ਤੇਰਾ ਬਹੁਤ ਮੈਂ ਸੁਣਿਆ ਫੀਲਿੰਗ ਵਿੱਚ ਰਹਿਣੀ ਹੈ ਮਿੱਤਰਾਂ ਨੂੰ ਕਾਤੋਂ ਬੱਲੀਏ ਲਾਈਟ ਲੀ ਲੈਣੀ ਹੈ ਰੱਖਿਆ ਕਰਕੇ ਰਕਾਨੇ ਰੱਖਿਆ ਕਰਕੇ ਰਕਾਨੇ ਕਰਦੀ ਅਣ ਗੈਲੀ ਨੀ ਗੱਭਰੂ ਤੋਂ ਲੈਣ ਸਲਾਵਾਂ ਗੱਭਰੂ ਤੋਂ ਲੈਣ ਸਲਾਵਾਂ ਚੋਟੀ ਦੇ ਵੈਲੀ ਨੀ ਗੱਭਰੂ ਤੋਂ ਲੈਣ ਸਲਾਵਾਂ ਚੋਟੀ ਦੇ ਵੈਲੀ ਨੀ ਤੈਨੂੰ ਕਿਹਾ ਤੂੰ ਐਂ ਕਰਦੇ ਕਰੰਟ ਲੱਗੇ ਤਾਲੀ ਦੀ ਆਵਾਜ਼ ਗੂੰਜਣੀ ਚਾਹੀਦੀ ਬਹੁਤ ਸੋਹਣਾ ਇਹ ਅੱਜਕੱਲ੍ਹ ਚੱਲ ਰਿਹਾ ਅੱਛਾ ਹਾਂਜੀ ਭਾਜੀ ਰੀਸੈਂਟਲੀ ਮੈਂ ਤੁਹਾਡੇ ਨਾਲ ਗਾਣਾ ਕਰਨ ਔਜਲਾ ਦੀਪ ਜੰਡੂ ਬਾਈ ਹੁਣ ਦੇ ਨਾਲ ਆਇਆ ਉਸ ਗਾਣੇ ਤੁਸੀਂ ਬਹੁਤ ਯੰਗ ਲੱਗ ਰਹੇ ਹੋ ਮੈਂ ਹੁਣ ਨਹੀਂ ਲੱਗ ਰਿਹਾ ਨਹੀਂ ਹੁਣ ਵੀ ਲੱਗ ਰਿਹਾ ਕੀ ਇਹਦਾ ਰਾਜ਼ ਕੀ ਹੈ ਜਿੱਦਾਂ ਮੈਂ ਤਾਂ ਆਪਣਾ ਦੱਸਾਂ ਹਾਂ ਤੂੰ ਪਹਿਲਾਂ ਆਪਣਾ ਹੀ ਦੱਸ ਲਾ ਤੂੰ ਸਾਰਾ ਕੁਝ ਹਾਂਜੀ ਡਾਈਟਿੰਗ ਬਹੁਤ ਜ਼ਿਆਦਾ ਮੈਂ ਕਰਦਾ ਡਾਈਟੀਸ਼ੀਅਨ ਰੱਖੇ ਹੋਏ ਹੈ 750 ਅੱਛਾ ਹਾਂਜੀ ਤੇਰਾ 100 ਤੋਂ ਘੱਟ ਕੁਝ ਨਹੀਂ ਹੈਗਾ ਮਤਲਬ ਹੈ ਹਾਂਜੀ ਤੇਰੇ ਚਪੇੜਾਂ ਵੀ 100 ਹੀ ਪੈਣੀਆਂ 100 'ਚ ਹੀ ਪੈਣੀ ਉਹ ਨਹੀਂ ਭਾਜੀ ਅੱਜ ਤੱਕ ਇੰਨੇ ਹੈ ਨਹੀਂ ਮਤਲਬ ਮੈਨੂੰ ਲੱਗਦਾ ਨਹੀਂ ਕੋਈ ਹੈ ਹਾਂ ਚਲੋ ਛੱਡੋ ਤੁਸੀਂ ਦੱਸੋ ਨਾ ਕਿੱਦਾਂ ਤੁਸੀਂ ਅੱਜ ਕੱਲ੍ਹ ਕੀ ਤੁਹਾਡਾ ਡਾਈਟ ਪਲਾਨ ਰਹਿੰਦਾ ਕੀ ਖਾਂਦੇ ਤੁਸੀਂ ਅੱਜ ਕੱਲ੍ਹ ਮੈਂ ਸਾਰਾ ਕੁਝ ਹੀ ਖਾਂਦਾ ਜੋ ਪੰਜਾਬੀ ਖਾਣੇ ਸਾਰੇ ਖਾਂਦਾ ਫਿਰ ਤੁਸੀਂ ਕਿੱਦਾਂ ਇੰਨੇ ਫਿਟ ਰਹਿੰਦੇ ਹੋ ਐਕਸਰਸਾਈਜ਼ ਕਰਦੇ ਹੋ ਜ਼ਿਆਦਾ ਪਤਾ ਨਹੀਂ ਮੈਂ ਥੋੜ੍ਹੀ ਐਕਸਰਸਾਈਜ਼ ਥੋੜ੍ਹੀ ਕਰਦਾ ਜ਼ਿਆਦਾ ਨਹੀਂ ਕਰਦਾ ਪਰ ਇੱਦਾਂ ਕਿੱਦਾਂ ਫਿਟ ਇਹਨੇ ਰਹਿ ਸਕਦੇ ਹੋ ਸਕਦਾ ਰੱਬ ਨੇ ਗਿਫਟ ਦਿੱਤਾ ਹੋਵੇ ਪਰ ਤੇਰੇ ਵਰਗਿਆਂ ਨੂੰ ਨਹੀਂ ਮਿਲਦਾ ਉਹ ਤੈਨੂੰ ਤਾਂ ਪਹਿਲਾਂ ਹੀ ਦਿੱਤਾ 3 ਫੁੱਟ ਦਾ ਰਹਿ ਗਿਆ ਤੂੰ ਕੌਣ ਤੂੰ 6 ਫੁੱਟ ਭਾਜੀ ਗਲਤੀ ਲੱਗੀ ਤੁਹਾਨੂੰ ਉਹ ਤਾਂ 2 ਵਾਰੀ ਹੈ ਤੂੰ 3-3 ਫੁੱਟ ਕਰਕੇ ਜੇ ਤੈਨੂੰ ਐਂ ਵਧਾਈਏ ਫਿਰ ਤੂੰ 6 ਫੁੱਟ ਹੋ ਜਾਏਗਾ ਅੱਛਾ ਜੀ ਉਹ ਤਾਂ ਇੰਨਾ ਕੁ ਹੀ ਹੈ ਤੂੰ ਅੱਛਾ ਜੀ ਮੇਰੀ ਫੋਟੋ ਦੇ ਫਰੇਮ ਜਿੱਡਾ ਗੀਤਾ ਭਾਜੀ ਜਿੱਦਾਂ ਨਾ ਮਤਲਬ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀ ਹਰ ਬੰਦੇ ਨੂੰ ਨਾ ਲਾਈਫ ਦੇ ਵਿੱਚ ਨਾ ਕਿਸੇ ਦੀ ਗੱਲ ਯਾਦ ਰਹਿੰਦੀ ਹੈ ਤੇ ਉਹ ਤੁਹਾਨੂੰ ਕਿਹਦੀ ਗੱਲ ਯਾਦ ਹੈ ਨਾਲ ਆਪਾਂ ਖਾਂਦੇ ਹਾਂ ਹੈ ਨਾ ਬਿੰਗੋ ਪਟਾਟੋ ਯਾਰ ਮੇਰੀ ਨਾ ਥੋੜੀ ਜਿਹੀ ਯਾਦਾਸ਼ਤ ਕਮਜ਼ੋਰ ਹੈ ਕਿਹੜੀ ਗੱਲ ਦੱਸਾਂ ਤੈਨੂੰ ਮਤਲਬ ਕੋਈ ਬੰਦੇ ਨੇ ਤੁਹਾਨੂੰ ਸਲਾਹ ਦਿੱਤੀ ਹੋਵੇ ਯਾਰ ਉਸ ਬੰਦੇ ਦੀ ਨਾ ਮੈਨੂੰ ਆਹ ਗੱਲ ਯਾਦ ਹੈ ਮੈਨੂੰ ਉਹਨੇ ਦੱਸਿਆ ਸੀਗਾ ਮੈਨੂੰ ਆਹ ਗੱਲ ਲਖਿਆ ਆਹ ਜਿਹੜੀ ਗੱਲ ਹੈ ਨਾ ਆਹ ਯਾਦ ਹੈ ਲਖਿਆ ਉਹ ਗੱਲ ਦੱਸੋ ਮੈਨੂੰ ਤੁਸੀਂ ਕਹੋ ਕਿ ਆਹ ਲਓ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਹੋਰ ਲਓ ਨਹੀਂ ਮੈਂ ਇੰਨੇ ਨਾ ਖੁਸ਼ ਹੈ ਮੈਨੂੰ ਜਿਹੜੀ ਗੱਲ ਮੈਨੂੰ ਯਾਦ ਹੈ ਮੈਨੂੰ ਪਹਿਲਾਂ ਜਿਹੜੇ ਮੁੰਡੇ ਤੁਹਾਡੇ ਕੋਲ ਆ ਕੇ ਗਏ ਨੇ ਇੱਥੇ ਕਿੰਨੇ ਇੰਟਰਵਿਊ ਕਰਕੇ ਗਏ ਆ ਹਾਂਜੀ ਉਹ ਕਹਿੰਦੇ ਸੀ ਵੀ ਜਾਈ ਨਾ ਉਹਦੇ ਕੋਲ ਲੱਖੇਗਾ ਉਹ ਬੜਾ ਬੇਫੂ ਬੰਦਾ ਅੱਛਾ ਜੀ ਉਹ ਗੱਲ ਯਾਦ ਹੈ ਇਹ ਕਿੰਨੇ ਸਲਾਹ ਦਿੱਤੀ ਤੁਹਾਨੂੰ ਮੈਂ ਨਾਮ ਨਹੀਂ ਦੱਸਣਾ
ਦੱਸੋ ਨਾ ਅੱਛਾ ਲੱਗੇਗਾ ਨਹੀਂ ਨਹੀਂ ਦੱਸਣਾ ਹੀ ਨਹੀਂ ਮੈਂ ਭਾਜੀ ਤੁਹਾਡਾ ਗਿਫਟ ਖੋਲੀਏ ਕਿਤੇ ਵਿੱਚ ਐਵੇਂ ਤੁਹਾਡੀ ਗੱਲਾਂ ਤੋਂ ਲੱਗ ਰਿਹਾ ਵਿੱਚ ਕਿਤੇ ਗੱਤਾ ਹੀ ਨਾ ਹੋਵੇ ਤੁਹਾਡੇ ਸਾਹਮਣੇ ਹੀ ਖੋਲਣਾ ਮੈਂ ਨਹੀਂ ਇੰਨੀ ਮੋਟੀ ਚੈਨੀ ਪਾਈ ਉਹ ਗੱਤੇ ਵਾਲਾ ਗੱਤਾ ਥੋੜ੍ਹੀ ਦੇ ਕੇ ਜਾਊਂਗਾ ਤੈਨੂੰ ਅੱਛਾ ਇਹ ਓਰਿਜਨਲ ਹੈ ਨਹੀਂ ਓਰਿਜਨਲ ਡੁਪਲੀਕੇਟ ਹੈ ਤੈਨੂੰ ਬਾਹਰ ਜਾ ਕੇ ਦੱਸਦਾ ਇੱਕ ਮਿੰਟ ਖੋਲਣਾ ਭਾਜੀ ਤੁਸੀਂ ਗੱਲਾਂ ਕਰੋ ਮੇਰੇ ਫੈਨਸ ਨੂੰ ਸੰਭਾਲੋ ਤੁਸੀਂ ਲਓ ਜੀ ਇਹਦੇ ਫੈਨਸ ਜਿਹੜੇ ਵੀ ਦੇਖਦੇ ਨੇ ਜੀ ਜਦੋਂ ਕਿ ਤੁਹਾਨੂੰ ਕਿਤੇ ਰਸਤੇ ਰੁਸਤੇ 'ਚ ਮਿਲ ਜਾਵੇ ਛੱਡਣਾ ਨਹੀਂ ਕੋਈ ਨਹੀਂ ਫੋਟੋ ਨਹੀਂ ਭਾਜੀ ਫਿਰ ਪਾਗਲ ਕਰ ਦੇਣਾ ਫੋਟੋ ਖਿਚਾ ਖਿਚਾ ਨਹੀਂ ਫੋਟੋ ਖਿਚਾ ਖਿਚਾ ਕੇ ਨਹੀਂ ਕਿਸੇ ਹੋਰ ਚੀਜ਼ ਨਾਲ ਪਾਗਲ ਕਰਨਗੇ ਤੈਨੂੰ ਅਤੇ ਐਨ ਤਸੱਲੀਆਂ ਕਰਾ ਦਿਓ ਮੈਨੂੰ ਫੋਟੋ ਖਿੱਚ ਕੇ ਜ਼ਰੂਰ ਭੇਜੋ ਤਾਂ ਅਸੀਂ ਕੀ ਕੀਤਾ ਇਹ ਕਲਾਕਾਰਾਂ ਨੂੰ ਕਹਿੰਦੇ ਇੱਥੇ ਇਹਨੂੰ ਤੰਗ ਬਹੁਤ ਕਰਦਾ ਓ ਗ੍ਰੇਟ ਫਰੇਮ ਹਾਂ ਭਾਜੀ ਥੈਂਕ ਯੂ ਸੋ ਮਚ ਇੱਥੇ ਹੁਣ ਤੁਹਾਡੀ ਆਪਾਂ ਫੋਟੋ ਲਾ ਦੇਣੀ ਹੈ ਪਲੀਜ਼ ਲਾ ਦਿਓ ਹੈ ਠੀਕ ਹੈ ਜੀ ਠੀਕ ਹੈ ਤੁਸੀਂ ਮੇਰੇ ਫੈਨ ਸੰਭਾਲੇ ਕੀ ਕਿਹਾ ਤੁਸੀਂ ਕੀ ਕਿਹਾ ਮੈਂ ਬਹੁਤ ਵਧੀਆ ਮੈਸੇਜ ਦਾ ਤੈਨੂੰ ਪਤਾ ਲੱਗ ਜਾਣਾ ਬਾਹਰ ਗਏ ਨੂੰ ਅੱਛਾ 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 ਠੀਕ ਹੈ ਮੈਨੂੰ ਦੱਸਣ ਦੀ ਲੋੜ ਨਹੀਂ ਤੈਨੂੰ ਆਪੇ ਪਤਾ ਲੱਗ ਜਾਣਾ ਠੀਕ ਹੈ ਭਾਜੀ ਥੈਂਕ ਯੂ ਸੋ ਮਚ ਭਾਜੀ ਅਤੇ ਕੁਛ ਹੋਰ ਤੁਸੀਂ ਕਹਿਣਾ ਚਾਹੋ ਕਿ ਤੁਹਾਨੂੰ ਲੋਕ ਇੰਨਾ ਪਸੰਦ ਕਰਦੇ ਆ ਤੁਸੀਂ ਇਹ ਵੀ ਕਹਿ ਦਿਓ ਕਿ ਨਾ ਇੱਦਾਂ ਕਰਦੇ ਹੋ ਤੁਸੀਂ ਇੱਦਾਂ ਕਹਿ ਦਿਓ ਮੈਂ ਤੁਹਾਨੂੰ ਪੁੱਛੂੰਗਾ ਕਿ ਗੀਤਾ ਭਾਜੀ ਇੱਦਾਂ ਕਹਿ ਦਿਓ ਤੁਹਾਨੂੰ ਸ਼ੋਅ 'ਚ ਆ ਕੇ ਕਿੱਦਾਂ ਲੱਗਾ ਤੁਸੀਂ ਲੱਖਿਆ ਤੂੰ ਛਾ ਗਿਆ ਲੱਖਿਆ ਮੈਨੂੰ ਬਹੁਤ ਵਧੀਆ ਲੱਗਾ ਠੀਕ ਹੈ ਆਪਾਂ ਮੈਂ ਤੁਹਾਨੂੰ ਇੱਦਾਂ ਮਾਹੌਲ ਬਣਾਉਂਦੇ ਮਤਲਬ ਤੇਰੀਆਂ ਸਿਫਤਾਂ ਕਰ ਸਿਫਤਾਂ ਕਰ ਮੈਂ ਤੁਹਾਨੂੰ ਪੁੱਛਦਾ ਠੀਕ ਹੈ ਲੋਕਾਂ ਨੂੰ ਥੋੜੀ ਪਤਾ ਲੱਗਣਾ ਕਿ ਤੁਹਾਨੂੰ ਕਿਹਾ ਹਾਂਜੀ ਗੀਤਾ ਭਾਜੀ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਮੈਂ ਕੁਛ ਵੀ ਨਹੀਂ ਕਹਿਣਾ ਉਹ ਇਦਾਂ ਨਹੀਂ ਕਹੋ ਕਿ ਬੜਾ ਵਧੀਆ ਲੱਗਾ ਲੱਖੇ ਤੂੰ ਛਾ ਗਿਆ ਇਦਾਂ ਕਹੋ ਗੀਤਾ ਭਾਜੀ ਕਿੱਦਾਂ ਲੱਗਾ ਤੁਹਾਨੂੰ ਆ ਕੇ ਮੈਂ ਕੁਛ ਨਹੀਂ ਕਹਿਣਾ ਇਦਾਂ ਕਹੋ ਨਾ ਇਦਾਂ ਇਹ ਥੋੜੀ ਪਤਾ ਲੱਗਣਾ ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਇਦਾਂ ਕਹਿਣਾ ਤੁਸੀਂ ਕਹਿਣਾ ਵੀ ਲੱਖੇ ਕਮਾਲ ਕਰਤੀ ਤੂੰ ਲੱਖੇ ਤੂੰ ਬਹੁਤ ਵਧੀਆ ਕਰਦਾ ਬਹੁਤ ਵਧੀਆ ਸ਼ੋਅ ਸੀ ਜੀ ਤੇ ਮੈਂ ਪੁੱਛਦਾ ਗੀਤਾ ਭਾਜੀ ਕਿੱਦਾਂ ਲੱਗਾ ਤੁਹਾਨੂੰ ਸ਼ੋਅ ਚ ਆ ਕੇ ਬਹੁਤ ਚੰਗਾ ਲੱਗਾ ਜੀ ਅਗਰ ਇਸ ਦੀ ਜਗ੍ਹਾ ਤੇ ਕੋਈ ਵਧੀਆ ਬੰਦਾ ਹੋਸਟ ਬੈਠਾ ਹੁੰਦਾ ਤਾਂ ਮੈਨੂੰ ਹੋਰ ਮਜ਼ਾ ਆਉਣਾ ਸੀਗਾ ਅਤੇ ਇਹਦੀਆਂ ਗੱਲਾਂ ਜਿਹੜੀਆਂ ਫੁਕਰੀਆਂ ਜਿਹੀਆਂ ਮੈਨੂੰ ਲੱਗੀਆਂ ਬਹੁਤ ਜ਼ਿਆਦਾ ਅਤੇ ਪ੍ਰੋਗਰਾਮ ਦਾ ਨਾਮ ਮੇਰੇ ਹਿਸਾਬ ਨਾਲ ਫੁਕਰਾ ਪੰਥੀ ਹੋਣਾ ਚਾਹੀਦਾ ਸੀ ਅਤੇ ਕਿਉਂਕਿ ਜੇ ਫੁਕਰੇ ਨਾਲ ਇੰਟਰਵਿਊ ਕਰਨੀ ਸੀ ਮੈਂ ਕਿਸੇ ਬਾਹਰ ਗੁੱਦੇ ਹੀ ਕਰ ਲੈਂਦਾ ਕਿਸੇ ਨਾਲ ਸੋ ਪ੍ਰੋਗਰਾਮ ਬਹੁਤ ਅੱਛਾ ਸੀ ਭਾਜੀ ਹੋਰ ਕੀ ਕਹਿਣਾ ਚਾਹੋਗੇ ਹੋਰ ਮੈਂ ਕਹੂੰਗਾ ਜੀ ਬੱਲੇ ਬੱਲੇ ਟੀਵੀ ਦੇਖਦੇ ਰਹੋ ਤੇ ਸਾਡੇ ਗੀਤਾਂ ਨੂੰ ਇਦਾਂ ਹੀ ਬੱਲੇ ਬੱਲੇ ਟੀਵੀ ਰਾਹੀਂ ਦੇਖ ਕੇ ਪਿਆਰ ਦਿੰਦੇ ਰਹੋ ਨਹੀਂ ਨਾ ਗੀਤਾਂ ਦੇ ਗੀਤਾਂ ਨੂੰ ਪਿਆਰ ਦਿੰਦੇ ਰਹੋ ਗੀਤਾਂ ਦੇ ਜਿੱਦਾਂ ਮਰਜ਼ੀ ਕਰ ਲਓ ਇਦਾਂ ਦੇਖਦੇ ਰਹੋ ਤੇ ਆਈ ਲਵ ਯੂ ਫੈਨਸ ਲੱਖਾ ਕੌਣ ਹੈ ਮੈਨੂੰ ਤਾਂ ਪਤਾ ਨਹੀਂ ਮੈਂ ਤੁਹਾਨੂੰ ਇਦਾਂ ਪੁੱਛਦਾ ਮੈਂ ਇਦਾਂ ਪੁੱਛੂੰਗਾ ਤੁਹਾਨੂੰ ਕਿ ਨਾ ਤੁਸੀਂ ਜਾਣਦੇ ਹੋ ਸੁਪਰ ਸਟਾਰ ਲੱਖਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਹੋਗੇ ਤਾਂ ਬਹੁਤ ਕਮਾਲ ਆ ਉਹ ਤਾਂ ਯਾਰ ਐਂਡ ਕਰਾ ਦਿੰਦੇ ਇਦਾਂ ਠੀਕ ਹੈ ਗੀਤਾ ਭਾਈ ਇੱਕ ਮੁੰਡਾ ਜਿਹੜਾ ਸੁਪਰ ਸਟਾਰ ਲੱਖਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਸਾਡੇ ਪਿੰਡ ਵਾਲਾ ਲੱਖਾ ਜੀ ਅਸੀਂ ਮੱਝਾਂ ਮੁੰਝਾਂ ਨੂੰ ਧੋਣ ਤੇ ਨਹਾਉਣ ਤੇ ਲੜਾਉਣ ਤੇ ਰੱਖਿਆ ਹੋਇਆ ਇਹ ਇਹਨਾਂ ਨੇ ਸਿਰ ਖਾਣ ਤੇ ਰੱਖਿਆ ਹੋਇਆ ਬੱਲੇ ਬੱਲੇ ਵਾਲਿਆਂ ਨੇ ਮੈਨੂੰ ਕਹਿਣਾ ਕਿ ਲੱਖਾ ਆਈ ਲਵ ਯੂ ਤੂੰ ਬਹੁਤ ਕਮਾਲ ਹੈ ਇਦਾਂ ਮਤਲਬ ਤਾਰੀਫ ਕਰਨੀ ਮੇਰੀ ਮਤਲਬ ਇਦਾਂ ਕਿ ਜੀ ਗੀਤਾ ਭਾਈ ਜਾਂਦੇ ਨੇ ਕੀ ਕਹਿਣਾ ਚਾਹੋਗੇ ਕੁਛ ਕਹੋ ਅੱਛਾ ਲੱਗੇਗਾ ਮੈਨੂੰ ਫਿੱਟੇ ਮੂੰਹ ਇੱਦਾਂ ਨਹੀਂ ਕਹਿਣਾ ਤੁਸੀਂ ਕਹਿਣਾ ਕਿ ਲੱਖੇ ਤੂੰ ਬਹੁਤ ਕਮਾਲ ਐਂਡ ਕਰਾਈ ਹੋਈ ਹੈ ਤੇਰੇ ਕਰਕੇ ਚੈਨਲ ਚੱਲ ਰਿਹਾ ਲੱਖੇ ਤੂੰ ਹੀ ਆ ਪੰਜਾਬੀ ਇੰਡਸਟਰੀ ਦਾ ਮਾਲਕ ਅੱਛਾ ਪੈਸੇ ਕਿਸੇ ਹੋਰ ਦੇ ਲੱਗ ਰਹੇ ਚੈਨਲ ਤੇਰੇ ਕਰਕੇ ਚੱਲੇ ਵਾਹ ਉਹ ਤੇਰੇ ਵੱਡੇ ਸ਼ਹਿਰ ਦੇ ਨਹੀਂ ਨਹੀਂ ਇਦਾਂ ਨਾਲ ਪੁੱਛੂਗਾ ਅਜੇ ਪੁੱਛ ਚੱਲ ਪੁੱਛ ਜਾਂਦੇ ਜਾਂਦੇ ਭਾਜੀ ਕੀ ਕਹਿਣਾ ਚਾਹੋਗੇ ਲੱਖੇ ਬਾਰੇ ਕਿੱਦਾਂ ਦਾ ਲੱਗਾ ਤੁਹਾਨੂੰ ਸ਼ੋਅ ਦਿਲੋਂ ਦਿਲੋਂ ਕਿਉਂ ਜੋ ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ ਦਿਲੋਂ ਸ਼ੋਅ ਜੀ ਬਹੁਤ ਵਧੀਆ ਲੱਗਾ ਤੇ ਇਹ ਮੁੰਡਾ ਬਹੁਤ ਟੈਲੈਂਟਡ ਹੈ ਬਹੁਤ ਮਿਹਨਤ ਕਰ ਰਿਹਾ ਤੇ ਮੈਂ ਬੇਨਤੀ ਕਰੂੰਗਾ ਬਾਕੀ ਕਲਾਕਾਰਾਂ ਨੂੰ ਜਦੋਂ ਅਗਲੀ ਵਾਰੀ ਆਇਓ ਤਾਂ ਨਾਲ ਡੰਡਾ ਜ਼ਰੂਰ ਲੈ ਕੇ ਆ ਕੇ ਬੋਲਦਾ ਬਹੁਤ ਆ ਤੇ ਇਹਦੇ ਮੋਰ ਸੇਕ ਕੇ ਜਾਇਓ ਸਾਰੇ ਜਣੇ ਵਾਟ ਇਜ਼ ਮੋਰ ਅੱਛਾ ਮੋਰ ਇੰਟਰਵਿਊਜ਼ ਹਾਂ ਮੋਰ ਜ਼ਿਆਦਾ ਤੋਂ ਜ਼ਿਆਦਾ ਇੰਟਰਵਿਊਜ਼ ਕਰੋ ਸਮਝ ਗਿਆ ਨਾ ਸਮਝ ਗਿਆ ਨਾ ਹਾਂ ਹਾਂ ਵੈਰੀ ਗੁੱਡ ਕੀ ਕਲਾਕਾਰਾਂ ਤੇ ਮੋਰ ਜਿਹੜੇ ਮੋਰ ਇੰਟਰਵਿਊਜ਼ ਕਰਨ ਠੀਕ ਹੈ ਭਾਜੀ ਥੈਂਕ ਯੂ ਸੋ ਮਚ ਜਾਂਦੇ ਜਾਂਦੇ ਕੁਝ ਗਿਫਟ ਟੋਕਨ ਆਫ ਲਵ ਜਿੱਦਾਂ ਆ ਘੜੀ ਮੇਰੇ ਕੋਟ ਨਾਲ ਮੈਚ ਹੁੰਦੀ ਹੈ ਹਾਂ ਲਓ ਜੀ ਮੈਨੂੰ ਥੈਂਕ ਯੂ ਸੋ ਮਚ ਹਾਂ ਲਓ ਭਾਜੀ ਓ ਵਾਹ ਕੀ ਬਾਤ ਹੈ ਖੋਲਦੀ ਨਹੀਂ ਚੈਨ ਦੇ ਦਿਓ ਚੈਨ ਮੈਂ ਖੋਲ ਲੂੰ ਨਹੀਂ ਇਹ ਘੜੀ ਲੈ ਲਾ ਤੂੰ ਭਰਾਵਾ ਆ ਲੈ ਫੜ ਅਜੇ ਨਵਾਂ ਸੈੱਲ ਪਵਾ ਕੇ ਲਿਆਉਣ ਵਾਲੇ ਇਹਦੇ 'ਚ ਇਹ ਚੱਲਦੀ ਨਹੀਂ ਸੀ ਹੁਣ ਤੇਰੀ ਕਿਸਮਤ ਨੂੰ ਚੱਲਦੀ ਵੀ ਆ ਚੱਲਦੀ ਵੀ ਆ ਭਾਜੀ ਥੈਂਕ ਯੂ ਸੋ ਮਚ ਚਲੋ ਥੈਂਕ ਯੂ ਸੋ ਮਚ ਦੋ ਆਰਟਿਸਟ ਨੇ ਮੈਨੂੰ ਗਿਫਟ ਦਿੱਤਾ ਹੈ ਤੱਕ ਥੈਂਕ ਯੂ ਸੋ ਮਚ ਮੈਂ ਬਹੁਤ ਖੁਸ਼ ਹਾਂ ਭਾਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਾਂਦੇ ਦੇ ਕੁਛ ਹੋਰ ਕਹਿਣਾ ਨਹੀਂ ਬਸ ਬਹੁਤ ਹੁਣ ਕਿੰਨਾ ਕਹਾਉਣਾ ਤੂੰ ਘੜੀ ਵੀ ਲੈ ਲਈ ਮੇਰੇ ਕੋਲੋਂ ਚਲੋ ਠੀਕ ਚਲੀਏ ਭਾਜੀ ਹਾਂ ਚਲੋ ਆ ਗ੍ਰੀਨ ਟੀ ਦੇ ਦਿਓ ਪਾਊਚ ਨਾ ਅਗਲੇ ਸੈਲੀਬ੍ਰਿਟੀ ਨੂੰ ਕੀ ਅੱਛਾ ਨਹੀਂ ਮੈਂ ਖਰਾ ਮੈਨ ਲਾ ਤੇ ਮੁੜ ਕੇ ਤੈਨੂੰ ਪੜਾਉਂਦੇ ਹੋਣਗੇ ਨਹੀਂ ਨਹੀਂ ਬਈ ਸ਼ਾਇਦ ਤੈਨੂੰ ਅਕਲ ਆਵੇ ਉਹਨਾਂ ਦੇ ਜੂਠਾ ਜੱਠਾ ਪੀ ਸਿਆਣੇ ਬੰਦਿਆਂ ਦਾ ਮਤਲਬ ਜਿਹੜੇ ਲੋਕ ਇੱਥੇ ਆਰਟਿਸਟ ਆਉਂਦੇ ਨੇ ਆਈ ਏਮ ਆਲਰੇਡੀ ਮੈਚੁਰਡ ਆਈ ਏਮ ਅ ਸੁਪਰਬ ਗਾਈ ਆਈ ਏਮ ਅ ਸੈਂਸ ਆਫ ਹਿਊਮਰ ਮੈਚੁਰਿਟੀ ਆਫ ਦਾ ਲੈਵਲ ਇਜ਼ ਕਮਾਲ ਗੀਤਾ ਜੀ ਕਦੀ ਕੋਈ ਸਲਾਹ ਲੈਣੀ ਹੋਵੇ ਕਿ ਇੰਡਸਟਰੀ ਕਿੱਦਾਂ ਅੱਗੇ ਜਾਣਾ ਹੈ ਲੱਖੇ ਕਿੱਦਾਂ ਗਾਣਾ ਕਰਾਂ ਫੋਨ ਕਰ ਲਿਓ ਨੰਬਰ ਨੋਟ ਕਰ ਦੇਣਾ ਮੈਂ ਕਦੀ ਵੀ ਨਹੀਂ ਮੈਂ ਆਪਣਾ ਫੋਨ ਹੈਂਗ ਕਰਾਉਣਾ ਅੱਛਾ ਤੇਰਾ ਨੰਬਰ ਰੱਖ ਕੇ ਠੀਕ ਹੈ ਆ ਥੈਂਕ ਯੂ ਸੋ ਮਚ ਹਾਂਜੀ ਸਤਿ ਸ਼੍ਰੀ ਅਕਾਲ ਕਹਿ ਦਵਾਂ ਸਤਿ ਸ਼੍ਰੀ ਅਕਾਲ ਕਹੋ ਜਲਦੀ ਕਹੋ ਨਹੀਂ ਮੈਂ ਆਪਣੇ ਮਰਜ਼ੀ ਨਾਲ ਕਹੂੰਗਾ
ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੰਗਾ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ। ਬਾਬਾ ਇੱਥੇ ਇੱਕ ਅਰਗੀਤਾ ਜੈਲਦਾਰ ਜੀ, ਤੁਸੀਂ ਆਏ, ਬੜੀ ਖੁਸ਼ੀ ਹੋਈ ਸਾਨੂੰ। ਇੱਦਾਂ ਆਉਂਦੇ ਜਾਂਦੇ ਰਿਹਾ ਕਰੋ, ਘੜੀਆਂ ਲੈ ਕੇ ਆਇਆ ਕਰੋ, ਕਿਉਂਕਿ ਘੜੀਆਂ ਦਾ ਸ਼ੌਂਕ ਮੈਨੂੰ ਬੜਾ ਹੈ। ਥੈਂਕ ਯੂ ਸੋ ਮਚ ਬਿਗੋ ਪੋਟੈਟੋ ਚਿਪਸ ਪ੍ਰੈਜ਼ੈਂਟਸ ਦ ਖੋਰੂਪੰਤੀ ਨਿਊਜ਼। ਥੈਂਕ ਯੂ ਜੈਂਟਲਮੈਨ, ਥੈਂਕ ਯੂ ਐਵਰੀਬਡੀ, ਬਾਏ, ਟੇਕ ਕੇਅਰ। ਓਕੇ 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 ਬਿਗੋ ਪੋਟੈਟੋ ਚਿਪਸ ਪ੍ਰੈਜ਼ੈਂਟਸ ਹੋਇਓ ਪਰਫੀ।